मैं नवा वेश देना चाहता। वेश की है? एक आइडेंटिटी है, एक पहचान है। जे दरख्त के उत्ते पत्ते ना हो तो पता ही नहीं लगना कि दरख्त केड़ा है, पर जो पत्ते आते हैं पत्तिया करके पता लग जाता है। ये दरख्त की पहचान, एक कि रुख है, एक किड़ा दरख्त है। इस तरह जे सारे मुल्क के लोग इको तरह का पहरावा पहनन तो पता ही नहीं लगना कि केड़ी कौम है, केड़ा धर्म है, केड़ी जाति है, केड़ा मजहब है, कितों आए। पर गुरु कहता है कि संसार के अंदर सिख की नवेकली पहचान होनी चाहिए है। उस करके जिहड़ी शाखा नूं साडी ब्रांच नूं सिखी नूं साडी कौम नूं जिहड़ा पहरावा मिलिया वह गुरु गोबिंद सिंह महाराज ने पंज ककारी वर्दी बख्शी है। खालसा ही सानूं चिन्ह बख्शे हैं। आनंदपुर साहब की धरती से साडे उत्ते सारी कृपा की, सारी कृपा हुई वैसाख के महीने के विच। हुण दूजी बेनती सुनियो। गुरु अर्जन साहब महाराज जी कहते भी विछोड़ा पै गया। विछोड़ा पैण का कारण की हुंदा है? तेनों ते कहा गुरुदेव ने कि चेत गोबिंद अराधी है, होवै आनंद घड़ा, गोबिंद नूं चेते कर। पर तू गोबिंद नूं चेते नहीं किया, बल्कि गोबिंद तो परमात्मा तो विछड़ के रह गया। विछोड़ा पै गया सिखा तेरा गुरु तो, मालक अकाल पुरख वाहगुरु तो। ते देखो शब्द किन्ने प्यार नाल वरत्या गुरदेव जी ने। उत्ते कहिंदे वैसाख तीरन क्यों वांडिया। अगला वचन है जिन्हां प्रेम, जिन्हां प्रेम विछोह। विछोह दा अर्थ हुंदा विछोड़ा, पर अगला शब्द यह कहिंदे प्रेम ते है पर विछोड़ा पै गया। विछोड़ा पै गया पर प्रेम अजे भी है। हुण गल कित्थे जाएगी? गल जानी है असीं गुरु नूं कहिंदे कि महाराज तू साडा गुरु है, असीं गुरु ग्रंथ साहिब महाराज जी दे सिख हाँ, असीं सिख परिवारां दे विच हाँ, साडा सिखी नाल संबंध है, साडा प्रेम ते है। असीं कहांगे महाराज देग दी सेवा करनी, लंगरां दी सेवा करनी, बच्चों के जन्मदिन असीं अरदास करांगे, कोई खुशी कोई गमी है तेरे घर दे विच असीं हाजरी लवावांगे, अरदास करांगे, कीर्तन कथा पाठ सिमरन सब कुछ करन नूं असीं तैयार हाँ। प्रेम ते है साडा। पर महाराज जे तुसीं कहो कि खालसा बन जाओ, सिख बन जाओ, अमरधारी बन जाओ, नितनेमी बन जाओ, जे तुसीं कहो महाराज भी केस रखने हन, पंज बाणे दा नितनेम करना है, नहीं महाराज ये नहीं होना। बाकी फॉर्मैलिटी सारे कार्ज करन असीं तैयार हाँ। प्रेम ते असीं दिखावांगे पर विछड़ के रवांगे। है प्रेम पर फिर भी विछोड़ा है। उत्थे शब्द वरत्या वैसाख धीरन क्यों वांडिया। उन्हां नूं धीरज किवें मिले जिन्हां कोल प्रेम ते है, पर प्रेम दे होने दे बावजूद भी वह विछड़े बैठे हैं। विछड़े बैठे हैं, कई मिलना नहीं चाहते। तेनों ते क्या से चेत गोबिंद आराधी है, पर होया कि हर साजन पुरख विसार कै। तू ते वाहिगुरू विसार ही दिता है, तेनों ते क्या से चेत, चेते कर। चेते करन दी बजाय तू ते विछड़ के बह गया। चेते करन दी बजाय हर साजन पुरख विसार कै, विसार दिता मालक नूं। लगी माया तो माया दी खिच लगी है सानूं, तां ही विछड़े आ सी। सानूं माया ने अपने वल आकर्षित कर लिया, खिच लिया है सानूं, तां ही असीं अपने मालक तों विछड़े हां। चलो आपां इह विचारां नूं इत्थे सकोचिए। अगली बेनती इह करनी है, कल भी पिछे भी बेनतियां कीतियां कि अज दे दिन सानूं इह जानना पवेगा कि गुरु गोबिंद सिंह महाराज जी ने खालसे नूं साजन वास्ते विसाखी का ही दिन क्यों चुनिया है। सिखी दे विच विसाखी दे दिन की की मानता है, जिन्नी मानता महत्ता विसाखी दे दिन की है, शायद पूरे साल दे विच जिन्ने भी दिन आते हैं इन्ने इतिहास के नाल होर किसी दिन का शायद ही संबंध होवे। सब तो ज़्यादा इतिहास के नाल विसाखी का वड्डा संबंध बनता है। बाकी पुरब के एक एक दो दो घटनावां इतिहासक पक्ष दो दो चार चार हो सकते हैं, सब तो ज़्यादा इतिहास विसाखी का है। हुण एक एक गल नोट करो, बस ध्यान रखियो। जो विद्वानों ने लिखिया विचारां दी सांझ पाई, आपां उह विचारना है कि विसाखी का दिन साडे वास्ते किन्ना खास है। तो आपां नूं नहीं पता वैसे, आपां हरेक थां ते श्री गुरु नानक महाराज जी का प्रकाश पुरब कत्तक की पूर्णमासी मनावांगे। नवंबर के महीनों के नेड़े कत्तक की पूर्णमासी,
ਪਰ ਅਸਲ ਵਿੱਚ ਜਿਹੜੇ ਪ੍ਰਾਤਨ ਲਿਖਤਾਂ ਹਨ, ਜਿਹੜੇ ਗ੍ਰੰਥ ਹਨ, ਉਹਨਾਂ ਦੇ ਵਿੱਚ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਤੁਸੀਂ ਬਚਪਨ ਵਿੱਚ ਵੀ ਪੜ੍ਹਿਆ, ਅਸੀਂ ਵੀ ਪੜ੍ਹਿਆ ਕਿ ਉਹ 15 ਅਪ੍ਰੈਲ ਤਰੀਕ ਬਣਦੀ ਹੈ। ਗੁਰੂ ਨਾਨਕ ਮਹਾਰਾਜ ਜੀ ਸੰਸਾਰ ਵਿੱਚ ਆਏ, ਪ੍ਰਾਤਨ ਲਿਖਤਾਂ ਦੇ ਵਿੱਚ ਇਹ ਗੱਲ ਆਈ ਕਿ ਗੁਰੂ ਨਾਨਕ ਮਹਾਰਾਜ ਜੀ 15 ਅਪ੍ਰੈਲ ਵਾਲੇ ਦਿਨ ਸਤਿਗੁਰੂ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਆ। ਮਹੀਨਾ ਅਪ੍ਰੈਲ ਦਾ 15 ਤਰੀਕ ਇਸੇ ਵਿਸਾਖੀ ਦੇ ਮਹੀਨੇ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ। ਇਹ ਪਤਾ ਨਹੀਂ ਕੀ ਕਾਰਨ ਬਣਿਆ ਕਿ ਉਹ ਹੌਲੀ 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 ਵਿਸਾਖ ਤੋਂ ਕੱਤਕ ਤੱਕ ਕਿਵੇਂ ਗੁਰਪੁਰਬ ਚਲਾ ਗਿਆ, ਇਹ ਅਜੇ ਪੱਕੇ ਤੌਰ 'ਤੇ ਨਹੀਂ ਪਤਾ। 30-35 ਸਾਲ ਹੋਏ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੂੰ ਤਲਵੰਡੀ ਦੀ ਧਰਤੀ 'ਤੇ ਪ੍ਰਚਾਰ ਕਰਦਿਆਂ, ਘਰ ਘਰ ਅੰਦਰ ਉਪਦੇਸ਼ ਦਿੰਦਿਆਂ, ਪਾਂਧੇ ਨਾਲ ਗੋਸ਼ਟੀ, ਉੱਥੋਂ ਗੁਰੂ ਨਾਨਕ ਮਹਾਰਾਜ ਜੀ ਨੂੰ ਮਰਦਾਨੇ ਨਾਲ ਮਿਲਾਪ, ਵਿਆਹ ਦਾ ਸਮਾਂ ਆਇਆ, ਉੱਥੇ ਸੰਤਾਨ ਹੋਈ, ਸੱਚਾ ਸੌਦਾ ਕਰਕੇ ਵਿਖਾਇਆ ਅਤੇ ਗੁਰੂ ਨਾਨਕ ਮਹਾਰਾਜ ਜੀ ਸੁਲਤਾਨਪੁਰ ਦੀ ਧਰਤੀ 'ਤੇ ਪਹੁੰਚੇ। ਸੁਲਤਾਨਪੁਰ ਦੀ ਧਰਤੀ 'ਤੇ 3 ਕੁ ਸਾਲ ਰਹਿਣ ਤੋਂ ਉਪਰੰਤ ਜਿਸ ਦਿਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਆਪਣਾ ਕਾਰਜ ਆਰੰਭ ਕੀਤਾ, ਧਿਆਨ ਦਿਓ ਸਤਸੰਗਤ ਜੀ, ਜਿਸ ਦਿਨ ਚੜ੍ਹਿਆ ਸੋਧਣ ਧਰਤ ਲੁਕਾਈ, ਜਿਸ ਦਿਨ ਬਾਬੇ ਭੇਖ ਬਣਾਇਆ ਉਹ ਦਾਸੀ ਕੀ ਰੀਤ ਚਲਾਈ, ਉਹ ਕਿਹੜਾ ਦਿਨ ਸੀ? ਇਤਿਹਾਸਕਾਰ ਆਖਦੇ ਹਨ ਕਿ ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਉਦਾਸੀਆਂ ਆਰੰਭ ਕੀਤੀਆਂ, ਉਹ ਪਹਿਲਾ ਦਿਨ ਜਿਹੜਾ ਸੀ ਉਹ ਵਿਸਾਖੀ ਦਾ ਦਿਨ ਸੀ। ਵਿਸਾਖੀ ਵਾਲੇ ਦਿਨ ਗੁਰੂ ਨਾਨਕ ਮਹਾਰਾਜ ਜੀ ਨੇ ਪ੍ਰਚਾਰ ਆਰੰਭ ਕੀਤਾ, ਉਦਾਸੀਆਂ ਆਰੰਭ ਕੀਤੀਆਂ ਸਨ। ਇਹਦਾ ਮਤਲਬ ਸਿੱਖੀ ਦੇ ਵਿੱਚ ਵਿਸਾਖੀ ਦੇ ਮਹੀਨੇ ਦੀ ਮਾਨਤਾ, ਇਹ ਦਿਨ ਦੀ ਮਾਨਤਾ ਉਸ ਦਿਨ ਤੋਂ ਹੀ ਜੁੜ ਜਾਂਦੀ ਹੈ, ਉਸ ਦਿਨ ਤੋਂ ਹੀ ਜੁੜ ਜਾਂਦੀ ਹੈ। ਫਿਰ ਸਮਾਂ ਬਦਲਿਆ, ਆਖਰ ਗੁਰੂ ਨਾਨਕ ਮਹਾਰਾਜ ਜੀ ਪ੍ਰਚਾਰ ਕਰਦੇ ਹੋਇਆਂ ਹਰਿਦੁਆਰ ਦੀ ਧਰਤੀ 'ਤੇ ਪਹੁੰਚੇ। ਹਰਿਦੁਆਰ ਦੀ ਧਰਤੀ 'ਤੇ ਜਾਣਾ ਜ਼ਰੂਰੀ ਸੀ। ਦੇਖੋ ਸਾਰਾ ਇਤਿਹਾਸ ਦੇਖ ਕੇ ਆਪਾਂ ਨੇ ਆਉਣਾ ਇੱਥੇ ਆ ਅਨੰਦਪੁਰ ਸਾਹਿਬ, ਜਿੱਥੇ 5 ਪਿਆਰੇ ਸਾਜੇ ਹਨ। ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਹਰਿਦੁਆਰ ਦੀ ਧਰਤੀ 'ਤੇ ਪਤਾ ਲੱਗਾ ਕਿ ਉੱਥੇ ਚੜ੍ਹਦੇ ਨੂੰ ਪਾਣੀ ਦੇਣ ਵਾਲੇ ਰੋਜ਼ ਪਤਾ ਨਹੀਂ ਕਿੰਨੇ ਕਰਮਕਾਂਡ ਕਰਨ ਵਾਲੇ ਬੈਠੇ ਹਨ। ਅਤੇ ਹੁਣ ਗੁਰੂ ਨਾਨਕ ਮਹਾਰਾਜ ਜੀ ਦੇ ਇੱਕ ਸੁਭਾਅ ਸੀ ਕਿ ਜਿੱਥੇ ਵੀ ਜਾਣਾ ਵੇਖਣਾ ਕਿ ਇਕੱਠ ਹੋਵੇ, ਐਵੇਂ 2-4 ਜਣਿਆਂ ਦੇ ਵਿੱਚ ਗੱਲ ਕੀਤੀ ਉਹਦਾ ਅਸਰ ਘੱਟ ਹੁੰਦਾ, ਜੇ ਬਹੁਤਾ ਵੱਡਾ ਇਕੱਠ ਹੋਵੇ ਤਾਂ ਉਹ ਗਿਆਨ ਬੜੀ ਛੇਤੀ ਸਾਰਿਆਂ ਦੇ ਵਿੱਚ ਵਰਤੇਗਾ। ਅਤੇ ਉਸ ਦਿਨ ਹਰਿਦੁਆਰ ਦੀ ਧਰਤੀ 'ਤੇ ਵੱਡਾ ਪਹਾੜੀ ਇਕੱਠ, ਇੰਨੇ ਇਕੱਠ ਦੇ ਵਿੱਚ ਲੋਕ ਚੜ੍ਹਦੇ ਨੂੰ ਪਾਣੀ ਦੇ ਰਹੇ ਸਨ ਨਦੀ ਦੇ ਵਿੱਚ, ਉੱਥੇ ਗੰਗਾ ਦੇ ਵਿੱਚ, ਪਰ ਧੰਨ ਗੁਰੂ ਨਾਨਕ ਮਹਾਰਾਜ ਜੀ ਉਸ ਜਦ ਨੂੰ ਲੈ ਕੇ ਲਹਿੰਦੇ ਨੂੰ ਪਾਣੀ ਦੇ ਰਹੇ ਸਨ। ਅਤੇ ਆਪਾਂ ਨੂੰ ਨਹੀਂ ਪਤਾ, ਨਹੀਂ ਸੁਣਿਆ, ਪਰ ਵਿਦਵਾਨਾਂ ਨੇ ਲਿਖਿਆ ਕਿ ਇੰਨਾ ਭਾਰੀ ਇਕੱਠ ਉੱਥੇ ਕਿਉਂ ਹੋਇਆ, ਕਿਉਂਕਿ ਉਹ ਵੀ ਵਿਸਾਖ ਦਾ ਮਹੀਨਾ ਬਣਾ ਰਹੇ ਸਨ। ਵਿਸਾਖ ਦੇ ਮਹੀਨੇ ਦੇ ਵਿੱਚ ਹੀ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਸੰਸਾਰ ਦੇ ਲੋਕਾਂ ਨੂੰ ਉਪਦੇਸ਼ ਦਿੱਤਾ ਵੀ ਮਰਿਆਂ ਨੂੰ, ਬੀਤ ਚੁੱਕਿਆਂ ਨੂੰ, ਪਿੱਤਰਾਂ ਨੂੰ ਤੁਸੀਂ ਸੂਰਜ ਨੂੰ ਪਾਣੀ ਕਿਉਂ ਦੇ ਰਹੇ ਹੋ? ਪਾਣੀ ਉਹਨਾਂ ਨੂੰ ਦੋ ਜਿਹਨਾਂ ਨੂੰ ਲੋੜ ਹੈ, ਇੱਥੇ ਮੁਰਦਿਆਂ ਦੀ ਪੂਜਾ ਨਹੀਂ ਅਤੇ ਜਿਉਂਦੇ ਜਾਗਦਿਆਂ ਦੀ ਸੇਵਾ ਕੀਤੀ ਜਾਂਦੀ ਹੈ। ਗੁਰੂ ਨਾਨਕ ਲਹਿੰਦਿਆਂ ਨੂੰ ਪਾਣੀ ਦੇਣ ਵਾਸਤੇ ਆਇਆ ਹੈ, ਇਹ ਵੀ ਵਿਸਾਖ ਦਾ ਹੀ ਮਹੀਨਾ ਸੀ। ਤੁਰੇ ਚੱਲੋ ਅੱਗੇ, ਸਮਾਂ ਬਦਲਿਆ, ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਤੋਂ ਬਾਅਦ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਅਤੇ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾਨ ਲੱਗਦੇ ਹਨ, ਆਪਣੇ ਤੋਂ ਕਿੰਨੀ ਜ਼ਿਆਦਾ ਵੱਡੇ ਉਮਰ ਵਾਲੇ ਬਾਬਾ ਅਮਰਦਾਸ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਹਰੇਕ ਤਰ੍ਹਾਂ ਦੀ ਸੇਵਾ ਕੀਤੀ, 11-12 ਸਾਲ ਲਗਾਤਾਰ ਸੇਵਾ ਕੀਤੀ, ਅਤੇ ਜਿਸ ਦਿਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਨਾ, ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿਸ ਮਹੀਨੇ ਵਿੱਚ ਜਨਮ ਹੋਇਆ, ਪ੍ਰਕਾਸ਼ ਹੋਇਆ, ਉਹ ਵੀ ਅਪ੍ਰੈਲ ਦਾ ਹੀ ਮਹੀਨਾ ਸੀ, ਉਦੋਂ ਉਹ ਵੀ ਅਪ੍ਰੈਲ ਦਾ ਹੀ ਮਹੀਨਾ ਸੀ। ਅਤੇ ਜਦੋਂ ਗੁਰੂ ਨਾਨਕ ਮਹਾਰਾਜ ਜੀ ਦੀ ਕਿਰਪਾ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਗੱਦੀ 'ਤੇ ਸੁਸ਼ੋਭਿਤ ਹੋਏ, ਪ੍ਰਚਾਰ ਕੀਤਾ, ਕਈ ਸਾਲ ਪ੍ਰਚਾਰ ਕੀਤਾ, ਅਤੇ ਹੁਣ ਗੁਰੂ ਸਾਹਿਬ ਜੀ ਸੰਗਤ ਦੇ ਵਿੱਚ ਇਹ ਦੇਖਦੇ ਸਨ ਕਿ ਕਿਹੜੀ ਚੀਜ਼, ਜਿਸ ਚੀਜ਼ ਦੀ ਥੁੜ ਹੈ, ਕਿਹੜਾ ਨਵਾਂ ਕਾਰਜ ਹੈ ਜਿਹੜਾ ਸਾਨੂੰ ਕਰਨਾ ਚਾਹੀਦਾ ਹੈ, ਜੋ ਸਮਾਜ ਦੀ ਲੋੜ ਹੈ, ਸਿੱਖ ਦੀ ਲੋੜ ਹੈ, ਇੱਕ ਆਮ ਪ੍ਰਾਣੀ ਦੀ ਲੋੜ ਹੈ। ਹਰੇਕ ਗੁਰੂ ਗੱਦੀ 'ਤੇ ਬੈਠਣ ਸਾਰ ਉਸੇ ਸਮੇਂ ਇਸ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਵਿੱਚ ਰੱਖਦੇ ਸਨ। ਅਤੇ ਉਹਨਾਂ ਸਮਿਆਂ ਦੇ ਵਿੱਚ ਜਾਤੀ ਭੇਦ ਬੜਾ ਹੁੰਦਾ ਸੀ, ਜਾਤ ਪਾਤ ਦਾ ਭੇਦਭਾਵ, ਜਾਤ ਪਾਤ ਦਾ ਭੇਦਭਾਵ ਸ਼ੂਦਰ ਨੂੰ ਕਿਹਾ ਜਾਂਦਾ ਸੀ, ਜੇ ਇਹਨੇ ਕੋਈ ਸਲੋਕ ਸੁਣ ਲਿਆ
ਧਰਮ ਦਾ ਬਚਨ ਸੁਣ ਲਿਆ ਤਾਂ ਇਹਦਾ ਕੰਨ ਬੰਦ ਕਰ ਦਿਓ। ਸ਼ੂਦਰਾਂ ਦੇ ਨੀਵੀਂ ਜਾਤਾਂ ਵਾਲਿਆਂ ਦੇ ਕੰਨ ਬੰਦ ਕਰ ਦਿੱਤੇ ਗਏ, ਕੰਨ ਪੱਕੇ ਤੌਰ ਤੇ ਮੜ ਦਿੱਤੇ ਗਏ। ਰਾਜੇ ਨੇ ਫਤਵੇ ਜਾਰੀ ਕੀਤੇ ਵੀ ਸ਼ੂਦਰ ਨੇ ਕਿਉਂ ਇਹੋ ਜਿਹੇ ਸਲੋਕ ਸੁਣੇ, ਕਿਉਂ ਰੱਬ ਦੇ ਘਰ ਦਾ ਕੋਈ ਉਪਦੇਸ਼ ਸੁਣਿਆ, ਚੰਗੀ ਗੱਲ ਇਹਦੇ ਕੰਨ ਵਿੱਚ ਕਿਉਂ ਪਈ, ਇਹਦੇ ਕੰਨ ਬੰਦ ਕਰ ਦਿਓ। ਜਾਤੀ ਭੇਦ ਬੜਾ ਚੱਲਿਆ। ਪਰ ਇੱਕ ਬੇਨਤੀ ਧਿਆਨ ਨਾਲ ਸੁਣਿਓ, ਜਿਸ ਗੁਰੂ ਨੂੰ ਤੁਸੀਂ ਸਿਜਦਾ ਕਰਦੇ ਹੋ ਨਾ, ਉਹ ਗੁਰੂ ਵੀ ਕਹਿੰਦਾ ਕੰਨ ਬੰਦ ਕਰ ਦਿਓ। ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕੰਨ ਬੰਦ ਹੋਣੇ ਚਾਹੀਦੇ ਹਨ। ਰਾਜਾ ਫਤਵਾ ਜਾਰੀ ਕਰਵਾਉਂਦਾ ਸੀ ਕਿ ਇਸ ਸ਼ੂਦਰ ਨੇ ਇਸ ਥਾਂ ਤੇ ਬੈਠ ਕੇ ਕਿਉਂ ਸੰਸਕ੍ਰਿਤੀ, ਕਿਉਂ ਸਲੋਕ, ਕਿਉਂ ਵੇਦਾਂ ਗ੍ਰੰਥਾਂ ਦਾ ਪਾਠ ਸੁਣ ਲਿਆ, ਇਹਦੇ ਕੰਨ ਬੰਦ ਕਰ ਦਿੱਤੇ ਜਾਣ, ਸਜ਼ਾ ਦਿਓ ਇਹਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਵੀ ਕਿਹਾ ਹਾਂ ਸਜ਼ਾ ਮਿਲਣੀ ਚਾਹੀਦੀ ਹੈ, ਬੰਦ ਕਰ ਦਿਓ ਕੰਨ, ਉਹ ਕੰਨ ਬੰਦ ਹੋ ਜਾਣੇ ਚਾਹੀਦੇ ਹਨ। ਪਰ ਕਿਹੜੇ ਕੰਨ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਜਿਸ ਕੰਨ ਦੇ ਵਿੱਚ ਰੱਬ ਦਾ ਬੋਲ ਹੀ ਨਹੀਂ ਪਿਆ ਅੱਜ ਤੱਕ, ਸਾਰੀ ਉਮਰ ਬਤੀਤ ਹੋ ਗਈ, ਕਦੇ ਕੋਈ ਚੰਗਾ ਬਚਨ, ਕੋਈ ਰੱਬੀ ਬੋਲ ਕੰਨ ਵਿੱਚ ਪਿਆ ਹੀ ਨਹੀਂ, ਇਹਦੇ ਨਾਲੋਂ ਤੇਰੇ ਕੰਨ ਬੰਦ ਹੀ ਹੋ ਜਾਣੇ ਚਾਹੀਦੇ ਹਨ। ਉਹ ਕਹਿੰਦੇ ਸਨ ਕਿ ਜੇ ਕੋਈ ਰੱਬੀ ਬੋਲ ਸੁਣਦਾ ਹੈ, ਹੋਵੇ ਸ਼ੂਦਰ ਨੀਵੀਂ ਜਾਤ ਦਾ, ਉਹਦੇ ਕੰਨ ਬੰਦ ਕਰ ਦਿਓ। ਪਰ ਧੰਨ ਗੁਰੂ ਨਾਨਕ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਕਹਿੰਦੇ ਜਿਹਦੇ ਰੱਬ ਦਾ ਕੋਈ ਬੋਲ ਸੁਣਿਆ ਹੀ ਨਹੀਂ, ਕਰਨ ਨਾ ਸੁਣੀ ਨਾਦ ਸੇ ਕਰਨ ਮੁੰਦ ਘਾਲਿਆ, ਉਹ ਕੰਨ ਪੱਕੇ ਤੌਰ ਤੇ ਬੰਦ ਕਰ ਦੇਣੇ ਚਾਹੀਦੇ ਹਨ। ਰਸਨਾ ਜਪੈ ਨਾਮ, ਰਾਜਿਆਂ ਨੇ ਫਤਵੇ ਜਾਰੀ ਕੀਤੇ। ਉਹ ਕਹਿੰਦਾ ਕਿ ਸ਼ੂਦਰ ਕਿਵੇਂ ਪਾਠ ਕਰ ਲਵੇ, ਵੇਦਾਂ ਦਾ, ਸੰਸਕ੍ਰਿਤੀ ਦਾ, ਸਲੋਕਾਂ ਦਾ, ਸ਼ਾਸਤਰਾਂ ਦਾ ਨਹੀਂ, ਸ਼ੂਦਰ ਨੂੰ ਹੱਕ ਨਹੀਂ ਹੈ, ਨੀਵੀਂ ਜਾਤ ਵਾਲੇ ਨੂੰ ਹੱਕ ਨਹੀਂ ਹੈ ਕਿ ਉਹ ਬੈਠ ਕੇ ਪਾਠ ਕਰ ਸਕੇ। ਫਤਵੇ ਜਾਰੀ ਕੀਤੇ, ਇਹਦੀ ਜ਼ਬਾਨ ਕੱਢ ਦਿੱਤੀ ਜਾਵੇ, ਉਹਨਾਂ ਨੀਵੀਂ ਜਾਤਾਂ ਵਾਲਿਆਂ ਦੀ ਜ਼ਬਾਨਾਂ ਕੱਢ ਦਿੱਤੀਆਂ ਗਈਆਂ, ਇਹਨੂੰ ਹੱਕ ਨਹੀਂ ਹੈ ਨੀਵੀਂ ਜਾਤ ਵਾਲੇ ਨੂੰ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੰਦਰਵੀਰ ਸਾਹਿਬ ਜੀ ਕਹਿੰਦੇ ਕਿ ਹਾਂ ਕੱਟ ਦੇਣੀ ਚਾਹੀਦੀ ਹੈ, ਕੱਟ ਦਿਓ ਜ਼ਬਾਨ, ਕੱਟਣੀ ਚਾਹੀਦੀ ਹੈ, ਕੱਟ ਦਿਓ ਜ਼ਬਾਨ, ਪਰ ਉਹਦੀ ਨਾ ਕੱਟੋ ਜਿਹਨੇ ਰੱਬ ਦੇ ਬੋਲ ਬੋਲੇ, ਜ਼ਬਾਨ ਉਹਦੀ ਕੱਟੋ, ਉਹਦੀ ਕੱਟ ਜਾਣੀ ਚਾਹੀਦੀ ਹੈ ਜਿਹਨੇ ਸਾਰੀ ਉਮਰ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ। ਰਸਨਾ ਜਪੈ ਨਾ ਨਾਮ, ਉੱਥੇ ਗੁਰਦੇਵ ਕਹਿੰਦੇ ਤਿਲ ਤਿਲ ਕਰ ਕੱਟੀਏ, ਛੋਟੇ ਛੋਟੇ ਟੁਕੜੇ ਕਰ, ਆਪ ਹੀ ਕਰ ਦੇਣੇ ਚਾਹੀਦੇ। ਸਾਰੀ ਉਮਰ ਲੰਘ ਗਈ, ਆਪਣੀ ਜ਼ਬਾਨ ਤੋਂ ਮੈਂ ਪ੍ਰਭੂ ਦਾ ਨਾਮ ਹੀ ਨਹੀਂ ਲਿਆ, ਇਹੋ ਜੀ ਜੀਵ ਰਸਨਾ ਤੇ ਕੱਟ ਜਾਣੀ ਚਾਹੀਦੀ ਹੈ। ਗੁਰੂ ਸਾਨੂੰ ਕਿਸ ਪਾਸੇ ਲਿਆ ਰਹੇ ਹਨ, ਉਹ ਕਿਹੜੇ ਕਰਮ ਕਾਂਡਾਂ ਵਿੱਚ ਫਸੇ ਹੋਏ, ਗੁਰੂ ਨੇ ਕਿੰਨੀ ਸਾਨੂੰ ਆਜ਼ਾਦੀ ਬਖਸ਼ੀ। ਪ੍ਰਭੂ ਦਾ ਨਾਮ ਜਪੋ, ਪ੍ਰਭੂ ਦਾ ਨਾਮ ਸੁਣੋ, ਅਕਾਲ ਪੁਰਖ ਦੀ ਉਸਤਤ ਕਰੋ, ਭਾਵੇਂ ਕੋਈ ਹੈ, ਕੋਈ ਵੀ ਹੋਵੇ। ਜਦੋਂ ਗੁਰਦੇਵ ਜੀ ਨੇ ਦੇਖਿਆ ਕਿ ਨੀਵੀਂ ਜਾਤਾਂ ਵਾਲਿਆਂ ਨੂੰ ਨਹਾਉਣ ਨਹੀਂ ਦਿੱਤਾ ਜਾਂਦਾ ਖੂਹ ਤੇ, ਪਾਣੀ ਲੈਣ ਦੇ ਪਾਣੀ ਦੇ ਨਾਲ ਇਹਨਾਂ ਨੂੰ ਕੋਈ ਆਜ਼ਾਦੀ ਨਹੀਂ ਹੈ, ਕਿਸੇ ਚੰਗੀਆਂ ਥਾਵਾਂ ਤੇ ਇਕੱਠੇ ਹੋ ਕੇ ਇਸ਼ਨਾਨ ਪਾਨ ਨਹੀਂ ਕਰ ਸਕਦੇ, ਬੜੀ ਪਾਬੰਦੀ ਸ਼ੂਦਰਾਂ ਤੇ, ਸ਼ੂਦਰਾਂ ਦੇ ਘਰ ਵੱਖਰੇ, ਉਹਨਾਂ ਦੇ ਤਿਉਹਾਰ ਵੱਖਰੇ, ਉਹਨਾਂ ਦਾ ਰੁਜ਼ਗਾਰ ਵੱਖਰਾ, ਸਭ ਕੁਝ। ਪਰ ਦੇਖੋ ਗੋਇੰਦਵਾਲ ਦੀ ਧਰਤੀ ਤੇ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਤੀਜੇ ਸਰੂਪ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇੱਕ ਬੌਲੀ ਖੁਦਵਾਈ। ਬੌਲੀ ਖੁਦਵਾਉਣ ਦਾ ਭਾਵ ਸੀ ਜਿਨ੍ਹਾਂ ਨੂੰ ਕਿਤੇ ਵੀ ਪਾਣੀ ਨਹੀਂ ਭਰਨ ਦਿੱਤਾ ਜਾਂਦਾ, ਆਓ ਬੈਠੋ, ਕਰੋ ਇਸ਼ਨਾਨ, ਵਰਤੋ ਪਾਣੀ, ਤੁਸੀਂ ਵੀ ਇਸ਼ਨਾਨ ਪਾਨ ਕਰੋ, ਫਿਰ ਸੰਗਤ ਵਿੱਚ ਆ ਕੇ ਬੈਠੋ, ਗੁਰੂ ਦੀ ਬਾਣੀ ਦਾ ਇਸ਼ਨਾਨ ਕਰੋ। ਜਿਸ ਦਿਨ ਪਹਿਲੀ ਬੌਲੀ ਸਿੱਖੀ ਦੀ, ਸਿੱਖ ਧਰਮ ਦੀ ਸਾਡੇ ਇਤਿਹਾਸ ਦੇ ਵਿੱਚ ਪਹਿਲੀ ਬੌਲੀ ਖੁਦਵਾਈ ਗਈ, ਭਾਈ ਮਾਣਕ ਚੰਦ ਨੇ ਉਹ ਬੌਲੀ ਦਾ ਕੜ ਤੋੜਿਆ, ਤੇ ਜਿਸ ਦਿਨ ਉਸ ਬੌਲੀ ਵਿੱਚੋਂ ਜ਼ਮੀਨ ਚੋਂ ਪਾਣੀ ਦੀ ਫੁਹਾਰ ਉੱਠੀ, ਸਰਬੱਤ ਸੰਗਤ ਇਕੱਠੀ ਹੋਈ, ਤੇ ਉਹ ਮਹੀਨਾ ਵੀ ਵਿਸਾਖ ਦਾ ਮਹੀਨਾ ਸੀ। ਵਿਸਾਖੀ ਦਾ ਮਹੀਨਾ ਗੁਰੂ ਨਾਨਕ ਮਹਾਰਾਜ ਜੀ ਨਾਲ ਸੰਬੰਧਿਤ, ਵਿਸਾਖੀ ਦਾ ਮਹੀਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਸੰਬੰਧਿਤ। ਸਾਡੇ ਇਤਿਹਾਸ ਵਿੱਚ ਬੜੀ ਵਿਸਾਖੀ ਦੀ, ਦੇਖੋ ਆਪਾਂ ਕਹਿ ਸਕਦੇ ਕਿ ਇੱਕ ਲੜੀ ਬਣਦੀ ਹੈ, ਤੇ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ, ਅਸਲ ਵਿੱਚ ਉਹਨਾਂ ਦਾ ਜਨਮ ਦਿਨ ਵੀ, ਪ੍ਰਕਾਸ਼ ਪੁਰਬ ਵੀ ਵਿਸਾਖ ਦੇ ਮਹੀਨੇ ਵਿੱਚ ਹੀ ਆਉਂਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਪੰਚਮ ਗੁਰਦੇਵ, ਉਹਨਾਂ ਦਾ ਪ੍ਰਕਾਸ਼ ਪੁਰਬ ਅਪ੍ਰੈਲ ਦੇ ਮਹੀਨੇ ਵਿੱਚ, ਵਿਸਾਖ ਦੇ ਮਹੀਨੇ ਵਿੱਚ ਹੀ ਬਣਦਾ ਹੈ। ਅਗਲੀ ਬੇਨਤੀ ਸੁਣਿਓ, 8 ਸਾਲਾਂ ਦੀ ਉਮਰ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਗੁਰਦੇਵ ਜੀ ਦਿੱਲੀ ਦੀ ਧਰਤੀ ਤੇ ਪ੍ਰਚਾਰ ਕਰਕੇ ਆਖਰ ਬਿਮਾਰੀ ਕਾਰਨ, ਰੋਗ ਕਾਰਨ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਨੂੰ ਸਮਝਦਿਆਂ ਹੋਇਆ ਕਿ ਸਰੀਰ ਦੀ ਖੇਡ ਹੁਣ ਮੁੱਕਣ ਵਾਲੀ ਹੈ, ਖਤਮ ਹੋਣ ਵਾਲੀ ਹੈ, ਵਾਹਿਗੁਰੂ ਦੇ ਬਾਣੀ ਵਿੱਚ ਸਰੀਰ ਨੂੰ ਸਮੇਟਣਾ ਪਵੇਗਾ, ਉੱਥੇ ਫਿਰ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਕਿਹਾ ਤੇ ਇਹ ਲੋਕਾਂ ਨੇ ਕਿ 8 ਸਾਲਾਂ ਦੀ ਉਮਰ ਕੀ ਪਤਾ ਇਹਨੂੰ,
ਪਰ ਉਸ ਸਮੇਂ ਉਹ ਕੰਮ ਕੀਤਾ ਜਿਹੜਾ ਅਜੇ ਪਿਛਲੇ ਗੁਰੂ ਸਾਹਿਬਾਨਾਂ ਨੇ ਇੱਕ ਕੰਮ ਨਹੀਂ ਕੀਤਾ ਸੀ। ਹਰੇਕ ਵਾਰੀ ਤੈਨੂੰ ਮੈਂ ਗੁਰੂ ਚੁਣ ਕੇ ਦੇਵਾਂ, ਹਰੇਕ ਵਾਰੀ ਤੈਨੂੰ ਪਤਾ ਨਹੀਂ ਗੁਰੂ ਕਿਹੋ ਜਿਹਾ ਹੋਣਾ ਚਾਹੀਦਾ, ਮੈਂ ਹੀ ਤੈਨੂੰ ਚੁਣ ਕੇ ਦੇਵਾਂ ਗੁਰੂ। ਭਾਈ ਲੈਣਾ ਗੁਰੂ ਹੈ, ਤੈਨੂੰ ਨਹੀਂ ਪਤਾ ਲੱਗਣਾ ਸੀ, ਮੈਂ ਤੈਨੂੰ ਚੁਣ ਕੇ ਦੇਵਾਂ। ਗੁਰੂ ਕਹਿੰਦੇ ਕਿ ਭਾਈ ਜੇਠਾ ਅੱਜ ਤੋਂ ਗੁਰੂ ਰਾਮਦਾਸ ਹੈ, ਮੈਂ ਤੈਨੂੰ ਚੁਣ ਕੇ ਦੇ ਰਿਹਾ। ਗੁਰੂ ਹਰਗੋਬਿੰਦ ਮਹਾਰਾਜ ਜੀ ਅੱਜ ਤੋਂ ਬਾਅਦ ਸਿੱਖੋ ਤੁਹਾਡੇ ਗੁਰੂ ਹਨ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੁਣ ਕੇ ਗਏ, ਗੁਰੂ ਹਰਗੋਬਿੰਦ ਮਹਾਰਾਜ ਜੀ ਆਪ ਚੋਣ ਕਰਕੇ ਗਏ, ਸਿੱਖੋ ਤੁਹਾਡਾ ਅਗਲਾ ਗੁਰੂ ਮੇਰੇ ਤੋਂ ਬਾਅਦ ਹਰ ਰਾਏ ਸਾਹਿਬ ਜੀ ਹੋਣਗੇ। ਹਰੇਕ ਵਾਰੀ ਮੈਂ ਹੀ ਚੁਣਦਾ ਰਹਾਂ, ਹੁਣ ਮੈਂ ਦੇਖਣਾ ਹੈ ਕਿ ਤੁਸੀਂ ਕਿੰਨਾ ਕੁ ਗੁਰੂ ਦੀ ਪਹਿਚਾਣ ਕਰਦੇ ਹੋ, ਤੁਹਾਨੂੰ ਪਤਾ ਹੋਵੇ ਗੁਰੂ ਕੌਣ ਹੈ, ਗੁਰੂ ਦਾ ਸਰੂਪ ਕੀ ਹੈ, ਗੁਰੂ ਦਾ ਉਪਦੇਸ਼ ਕੀ ਹੈ, ਗੁਰੂ ਹੁੰਦਾ ਕੀ ਹੈ। ਤੁਸੀਂ ਚੁਣੋ, ਹੁਣ ਤੁਹਾਡੇ ਤੇ ਛੱਡ ਦਿੱਤਾ ਮੈਂ। ਇਹ ਕੰਮ ਕਿਹਨੇ ਕੀਤਾ? ਇਹ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ, ਅੱਠਵੇਂ ਮਹਾਰਾਜ। ਉਹ ਕਹਿੰਦੇ ਹੁਣ ਨਹੀਂ ਮੈਂ ਗੁਰੂ ਚੁਣ ਕੇ ਦੇ ਕੇ ਜਾਣਾ, ਬਸ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦਾ ਕਿ ਬਾਬਾ ਵਸੇ ਗ੍ਰਾਮ ਬਕਾਲੇ ਆਪੇ ਲੱਭ ਲਓ। ਜੇ ਸਿੱਖ ਸਿਆਣੇ ਹੋਣਗੇ, ਸਮਝਦਾਰ ਹੋਣਗੇ, ਜੇ ਤੁਹਾਨੂੰ ਗਿਆਨ ਆ ਗਿਆ ਤਾਂ ਮੈਨੂੰ ਪਤਾ, ਗੁਰਦੇਵ ਜੀ ਆਖਦੇ ਕਹਿੰਦੇ ਮੈਨੂੰ ਪਤਾ ਕਿ ਤੁਸੀਂ ਗੁਰੂ ਦੀ ਚੋਣ ਕਰ ਲਓਗੇ ਤੇ ਤੁਹਾਡੀ ਚੋਣ ਖਰੀ ਹੋਵੇਗੀ। ਹੁਣ ਕੰਮ ਸਿੱਖਾਂ ਦਾ ਸੀ। ਤੇ ਜਿਸ ਦਿਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਆਪਣੀ ਜ਼ਬਾਨੋਂ ਅਖੀਰਲਾ ਬਚਨ ਇਹ ਉਚਾਰਨ ਕੀਤਾ ਕਿ ਸਿੱਖੋ ਤੁਹਾਡਾ ਗੁਰੂ ਬਕਾਲੇ ਦੀ ਧਰਤੀ ਤੇ ਬੈਠਿਆ, ਬਾਬਾ ਵਸੇ ਗ੍ਰਾਮ ਬਕਾਲੇ। ਉਸ ਦਿਨ ਵੀ ਵਿਸਾਖ ਦਾ ਦਿਨ ਮਨਾਇਆ ਜਾ ਰਿਹਾ ਸੀ, ਵਿਸਾਖ ਦਾ ਹੀ ਮਹੀਨਾ ਸੀ ਜਿਸ ਦਿਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ ਹਨ। ਕਿੰਨੇ ਹੀ ਦਿਨ ਸਾਡੇ ਇਤਿਹਾਸ ਦੇ ਨਾਲ ਸੰਬੰਧਿਤ, ਜਿਹੜੇ ਵਿਸਾਖ ਦੇ ਦਿਨ ਨਾਲ ਸੰਬੰਧਿਤ ਬਣ ਰਹੇ ਹਨ, ਵਿਸਾਖ ਦੇ ਮਹੀਨੇ ਦੇ ਨਾਲ ਸੰਬੰਧਿਤ ਬਣ ਰਹੇ ਹਨ। ਬਹੁਤ ਕੁਝ ਹੈ ਅਜੇ ਹੋਰ ਕੁਝ ਵਿਚਾਰਨ ਵਾਲਾ, ਪਰ ਅਗਲੀ ਬੇਨਤੀ ਇਹ ਕਰਨੀ ਹੈ ਕਿ ਸਮਾਂ ਆਇਆ 1699 ਦੀ ਵਿਸਾਖੀ ਦਾ। 1699 ਦੀ ਵਿਸਾਖੀ, ਇਹ ਅਪ੍ਰੈਲ ਦਾ ਮਹੀਨਾ ਕਿਉਂ ਚੁਣਿਆ ਗਿਆ? ਕਿਉਂਕਿ ਕਈ ਦਿਨ ਇਸ ਮਹੀਨੇ ਨਾਲ ਸੰਬੰਧਿਤ ਹੋ ਚੁੱਕੇ ਸਨ, ਤੇ ਜਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਪੁਰਬ ਬਣ ਗਏ ਸੀ। ਪਰ ਗੁਰੂ ਨੂੰ ਪਤਾ ਸੀ ਕਿ ਇਸ ਮਹੀਨੇ ਦੇ ਵਿੱਚ ਸੰਗਤ ਗੁਰੂ ਘਰ ਜ਼ਿਆਦਾ ਆਵੇਗੀ, ਇਹਨਾਂ ਨੇ ਜ਼ਿਆਦਾ ਪੁਰਬ ਮਨਾਉਣੇ ਹਨ, ਮੈਨੂੰ ਇਕੱਠ ਕਰਨ ਦੇ ਵਿੱਚ ਬਹੁਤੀ ਮਿਹਨਤ ਕਰਨੀ ਨਾ ਪਵੇ। ਸਿੱਖਾਂ ਨੇ ਤਾਂ ਆਉਣਾ ਹੀ ਆਉਣਾ, ਵਿਸਾਖ ਦਾ ਮਹੀਨਾ ਤੇ ਮਨਾਉਣਾ ਹੀ ਮਨਾਉਣਾ ਸੀ। ਫਿਰ ਬੇਨਤੀ ਧਿਆਨ ਨਾਲ ਸੁਣਿਓ, ਜਿਹੜਾ ਸਰਬੱਤ ਖਾਲਸਾ ਸਜਦਾ ਹੈ, ਸਰਬੱਤ ਖਾਲਸਾ ਸਜਦਾ ਸੀ, ਉਹ ਵੀ ਦੀਵਾਲੀ ਦੇ ਦਿਨਾਂ ਦੇ ਵਿੱਚ, ਵਿਸਾਖ ਦੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਮੇਂ ਵਿੱਚ ਕਿਰਪਾ ਕੀਤੀ ਕਿ ਸਿੱਖ ਦੋ ਦਿਨ ਇਹੋ ਜਿਹੇ ਖਾਸ ਚੁਣ ਲੈਣ ਕਿ ਸਰਬੱਤ ਸੰਗਤ ਗੁਰੂ ਦੇ ਚਰਨਾਂ ਵਿੱਚ, ਗੁਰੂ ਦਰ ਤੇ ਇਕੱਠੀ ਹੋਇਆ ਕਰੇ। ਗੋਇੰਦਵਾਲ ਦੀ ਧਰਤੀ ਤੇ ਇਹ ਗੁਰੂ ਸਾਹਿਬ ਜੀ ਨੇ ਕਾਰਜ ਆਰੰਭ ਕੀਤਾ, ਤੇ ਦੋ ਦਿਨ ਖਾਸ ਕਰਕੇ ਵੀ ਤੁਸੀਂ ਦਿਨ ਜਿਹੜੇ ਮਰਜ਼ੀ ਜਿੱਥੇ ਮਰਜ਼ੀ ਮਨਾਓ, ਉਦੋਂ ਸਾਦਰ ਵੀ ਨਹੀਂ ਹੋਇਆ ਕਰਦੇ ਸਨ ਕਿ ਦੀਵਾਲੀ ਬੰਦੀ ਛੋੜ ਦਿਨ ਜਿਹੜਾ ਬਾਅਦ 'ਚ ਬਣਦਾ ਹੈ, ਉਹਨਾਂ ਸਮੇਂ ਵਿੱਚ ਕਹਿ ਕੇ ਦੀਵਾਲੀ ਵਾਲੇ ਦਿਨ, ਅਤੇ ਨਾਲ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਕਿ ਵਿਸਾਖੀ ਵਾਲੇ ਦਿਨ। ਇਹ ਦੋ ਦਿਨ ਇਹੋ ਜਿਹੇ ਖਾਸ ਹਨ ਕਿ ਸਰਬੱਤ ਸੰਗਤ ਨੇ ਗੁਰੂ ਘਰ ਆਉਣਾ ਹੀ ਆਉਣਾ ਹੈ, ਜ਼ਰੂਰ ਆਇਓ। ਮਹਾਰਾਜ ਕਾਹਦੇ ਵਾਸਤੇ, ਬਾਕੀ ਦੇ ਜਿਹੜੇ ਮਹੀਨੇ ਹਨ ਉਹਨਾਂ ਦਿਨਾਂ ਨੂੰ ਕਿਵੇਂ ਮਨਾਉਣਾ ਹੈ। ਅੱਜ ਤੇ ਚਲੋ ਅਸੀਂ ਵੇਖਦੇ ਹਾਂ ਇੱਥੇ ਕਿ ਕਈਆਂ ਨੂੰ ਨਹੀਂ ਪਤਾ ਹੁੰਦਾ ਸੰਗਰਾਂਦ ਕਦੋਂ ਹੈ, ਫੋਨ ਕੀਤਾ ਪਤਾ ਕਰ ਲਿਆ। ਅਗਲੇ ਦਿਨਾਂ ਵਿੱਚ ਜੇ ਕਿਹੜਾ ਗੁਰੂ ਗੁਰੂ ਘਰ ਮਨਾਇਆ ਜਾਵੇਗਾ, ਫੋਨ ਕੀਤਾ ਸੀ ਪਤਾ ਕਰ ਲਿਆ, ਕੈਲੰਡਰ ਵੇਖ ਲਿਆ ਪਤਾ। ਉਦੋਂ ਇਹ ਸਾਧ ਨਹੀਂ ਹੁੰਦੇ ਸਨ, ਸਾਰੀ ਸੰਗਤ ਗੁਰੂ ਘਰ ਇੱਕ ਦਿਨ ਰੱਖ ਲਓ, ਸਾਰੀ ਸੰਗਤ ਇੱਕ ਦਿਨ ਗੁਰੂ ਘਰ ਇਕੱਠੀ ਹੋ ਜਾਵੇ, ਉਦੋਂ ਸਾਰੇ ਪੁਰਬ ਦੱਸੇ ਜਾਣਗੇ ਵੀ ਇਹ ਤਰੀਕਾਂ ਨੂੰ, ਇਹ ਤਿਉਹਾਰਾਂ ਨੂੰ ਆਪਾਂ ਮਨਾਵਾਂਗੇ, ਤੇ ਸਮੇਂ ਸਿਰ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਹਨ। ਵਿਸਾਖ ਦੇ ਮਹੀਨੇ ਵਿੱਚ ਸਭ ਤੋਂ ਜ਼ਿਆਦਾ ਵੱਡੇ ਪੁਰਬ ਆਏ, ਤੇ ਸੰਗਤ ਨੇ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੀ ਸੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਸਪੈਸ਼ਲੀ ਖਾਸ ਤੌਰ 'ਤੇ ਕੁਝ ਹੁਕਮਨਾਮੇ ਵੀ ਜਾਰੀ ਕੀਤੇ ਵੀ ਤੁਸੀਂ ਆਉਣਾ ਤਾਂ ਹੈ ਹੀ ਹੈ, ਪਰ ਆਪਣੇ ਪਰਿਵਾਰਾਂ ਨੂੰ, ਪੰਚਾਂ ਸਰਪੰਚਾਂ ਨੂੰ, ਚੌਧਰੀਆਂ ਨੂੰ, ਹੋਰ ਜਿੰਨੇ ਤਨਾੜ ਇਲਾਕੇ ਦੀ ਸੰਗਤਾਂ ਨੂੰ ਇਕੱਠੇ ਰੂਪ ਦੇ ਵਿੱਚ, ਇਕੱਠ ਵਿੱਚ ਆਨੰਦਪੁਰ ਸਾਹਿਬ ਜ਼ਰੂਰ ਲੈ ਕੇ ਆਉਣਾ ਹੈ। ਇਸ ਵਾਰ ਕੋਈ ਵੱਡਾ ਕਾਰਜ ਕਰਾਂਗੇ, ਆਉਣਾ ਤਾਂ ਹੈ ਹੀ ਸੀ, ਕਿਉਂਕਿ ਵਿਸਾਖੀ ਦੇ ਮਹੀਨੇ 'ਚ ਦਿਨ ਬੜੇ ਇਕੱਠੇ ਹੋ ਗਏ, ਪੁਰਬ ਬੜੇ ਇਕੱਠੇ ਹੋ ਗਏ। ਹੁਣ ਵਿਸਾਖੀ ਦੇ ਦਿਨ ਦੀ ਮਾਨਤਾ ਇਸ ਤਰ੍ਹਾਂ ਬਣਦੀ ਹੈ, ਅਤੇ ਹੁਣ ਅਗਲੀ ਬੇਨਤੀ ਸੁਣਿਓ। ਕਈ ਵਾਰੀ ਸੁਣੀ ਤਾਂ ਪ੍ਰਚਾਰ ਕਹਿਣਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿ ਵੀ ਜਿਹੜਾ ਵਿਸਾਖੀ 1699 ਦੀ ਵਿਸਾਖੀ ਨੂੰ ਨਹੀਂ ਆਏਗਾ, ਗੁਰੂ ਨਾਲੋਂ ਉਹਦਾ ਸੰਬੰਧ ਟੁੱਟ ਜਾਵੇਗਾ। ਕੋਈ ਧੱਕਾ ਥੋੜ੍ਹਾ ਹੈ, ਗੁਰੂ ਕੋਈ ਧੱਕਾ ਨਹੀਂ ਕਰੇਗਾ, ਜ਼ਬਰਦਸਤੀ ਨਹੀਂ ਹੈ। ਨਹੀਂ ਭਾਈ, ਇਹ ਰਸਤਾ ਜਿਹੜਾ ਸਿੱਖੀ ਦਾ ਹੈ ਨਾ, ਇੱਥੇ ਕੋਈ ਸ਼ਰਾਪ ਦੀ ਗੱਲ ਨਹੀਂ ਹੈ।
गुरु कदे भी सिख नाल संबंध तोड़ ही नहीं सकता, सिख ही तोड़ता है। असी संबंध तोड़ते हैं, गुरु कदे साडे नाल संबंध तोड़ ही नहीं सकता। कोई कहता है कि जे तुसी साडे धर्म नूं प्रमाण करोगे तुहानूं बैश्त दे विच हूरां मिलणगियां। किसी धर्म ने कहा कि जे साडे धर्म नूं तुसी एक्सेप्ट करदे हो, प्रमाण करदे हो, इस मर्यादा ते चलदे हो तां तुहानूं अंगूरां दी कटी शराब मिलेगी। किसी ने कहा कि साडे धर्म दे विच आओगे तां तुहानूं मुक्ति मिलेगी, जन्म मरण कट्टिया जाएगा। बड़ियां गल्लां, कोई लालच दिंदा है ते कोई डरावे दिंदा है। कोई डरावे दे के धर्म नूं अपने नूं फैला रहा सी ते कोई लालच दे के अपने धर्म नूं फैला रहा सी। गुरु भी धर्म फैला रहा सी, गुरु भी अपने धर्म की गल कर रहा सी। गुरु कहिंदा है ना मैं तुहानूं लालच देना है, ना मैं तुहानूं डरावा देना है, मैं ते प्रेम की गल करनी है। जौ तो प्रेम खेलण का चाओ, जे प्रेम है तां आपे आ जाई। मैं तैनूं डरावा भी नहीं देना, तैनूं मैं डर नहीं देना, ना तैनूं मैं लोभ देना। जे प्रेम है तां अपने आप आ जाई। जिन्हां दे अंदर प्रेम सी ओह आपे गुरु दे दर्शन करन वास्ते आनंदपुर साहिब दी धरती ते पहुंच गए। जौ तो प्रेम खेलण का चाओ, सिर तर तली गली मेरी आओ। इत मार्ग पैर त्रिजै, सिर दीजै सिर दीजै कान ना कीजै। ਬੇਅੰਤ ਸੰਗਤ ਉਸ ਧਰਤੀ ਤੇ ਇਕੱਠੀ ਹੋਈ, ਗਿਣਤੀਆਂ ਦੇ ਚੱਕਰ ਵਿੱਚ ਨਹੀਂ ਪੈਣਾ। 80,000, 20,000, 50,000 ਜਿੰਨੀ ਵੀ ਹੋਈ, ਬਹੁਤ ਬੇਅੰਤ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮੁਖ ਇਕੱਠੀ ਹੋਈ ਹੈ। ਹੁਣ ਅਗਲੀ ਬੇਨਤੀ ਸੁਣਿਓ। ਸਿੱਖੀ ਦੇ ਵਿੱਚ ਕਈ ਗੱਲਾਂ ਇਹੋ ਜਿਹੀਆਂ ਸ਼ਾਮਿਲ ਕਰ ਦਿੱਤੀਆਂ ਗਈਆਂ ਜਿਨ੍ਹਾਂ ਨੂੰ ਸਮਝਣਾ ਸੀ। ਜਦੋਂ ਕੋਈ ਗੱਲ ਔਖੀ ਹੋ ਜਾਂਦੀ ਹੈ ਸਮਝਣ ਵਾਸਤੇ, ਫਿਰ ਕੁਝ ਤਸਵੀਰਾਂ ਕੁਝ ਕਰੈਕਟਰ ਘੜ ਲਏ ਜਾਂਦੇ ਹਨ ਕਿ ਚਲੋ ਇਸ ਤਰ੍ਹਾਂ ਸਮਝ ਆਇਓ, ਚਲੋ ਆਹ ਤਰੀਕਾ ਹੈ ਸਮਝਣ ਵਾਸਤੇ। ਆਪਾਂ ਕੋਈ ਐਗਜ਼ਾਮਪਲ ਲੈ ਲੈਂਦੇ ਹਾਂ, ਉਦਾਹਰਣ ਲੈ ਲੈਂਦੇ ਹਾਂ, ਜਿਵੇਂ ਆਹ ਹੋਇਆ, ਜਿਵੇਂ ਇਹ ਹੋਇਆ। ਅਸਲ ਵਿੱਚ ਸਿੱਖੀ ਦੇ ਵਿੱਚ ਗੱਲ ਤਾਂ ਇਹ ਸੀ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਮੈਨੂੰ 5 ਸੀਸ ਚਾਹੀਦੇ ਹਨ, ਮੈਨੂੰ 1 ਸੀਸ ਚਾਹੀਦਾ ਹੈ, ਮੈਨੂੰ 1 ਸੀਸ ਦੀ ਲੋੜ ਹੈ। ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਇਹ ਗੱਲ ਆਪਣੇ ਸਮੇਂ ਵਿੱਚ ਵੀ ਕਹੀ ਸੀ। ਧੰਨ ਗੁਰੂ ਨਾਨਕ ਮਹਾਰਾਜ ਜੀ ਆਪਣੇ ਸਮੇਂ ਦੇ ਵਿੱਚ ਕਹਿ ਰਹੇ ਸਨ ਕਿ ਭਾਈ ਲੈਣਾ ਜੀ ਮੁਰਦਾ ਖਾਣਾ ਹੈ। ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਗੱਲ ਕਹਿ ਰਹੇ ਸਨ ਕਿ ਭਾਈ ਲੈਣਾ ਜੀ ਮੁਰਦਾ ਖਾਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਰਹੇ ਸਨ ਆਪਣੇ ਸਮੇਂ ਵਿੱਚ ਮੈਨੂੰ 1 ਸੀਸ ਚਾਹੀਦਾ ਹੈ। ਇਹ ਦੋਨੋਂ ਗੱਲਾਂ ਇੱਕੋ ਹੀ ਹਨ, ਅਲੱਗ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਛਲੇ ਦਿਨਾਂ ਵਿੱਚ ਮੈਂ ਬੇਨਤੀ ਕੀਤੀ ਵਾਰ ਵਾਰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਕੁਝ ਵੀ ਕਿਹਾ ਆਪਣੇ ਵੱਲੋਂ ਨਵਾਂ ਕੁਝ ਨਹੀਂ ਕਿਹਾ, ਜੋ ਪਹਿਲੇ ਗੁਰੂ ਸਾਹਿਬਾਨ ਕਹਿ ਰਹੇ ਸਨ ਬਸ ਉਸੇ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਸਾਰ ਵਿੱਚ ਕਹਿ ਰਹੇ ਸਨ, ਉਹੀ ਵਿਆਖਿਆ ਕੀਤੀ ਹੈ। ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਕਹਿਣ ਦਾ ਭਾਵ ਸੀ ਕਿ ਸਿੱਖਾ ਭਾਈ ਲੈਣਾ ਜੀ, ਜੇ ਸਿੱਖੀ ਪ੍ਰਵਾਨ ਕਰਨੀ ਹੈ, ਇਸ ਰਸਤੇ 'ਤੇ ਚੱਲਣਾ ਹੈ, ਤਾਂ ਮੁਰਦਾ ਹੋਣਾ ਪਵੇਗਾ। ਮੁਰਦਾ ਹੋ ਕੇ, ਮੁਰਦਾ ਹੋਏ ਮਰੀਦ ਨਾ ਗੱਲੀ ਹੋਣਾ, ਮਰ ਕੇ ਹੀ ਇਸ ਰਸਤੇ ਤੇ ਚੱਲਿਆ ਜਾਣਾ ਹੈ। ਕਿਉਂਕਿ ਖੰਨੇ ਉਹ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ ਸੌਖਾ ਰਸਤਾ ਨਹੀਂ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਮੁਰਦਾ ਖਾਣਾ ਨਹੀਂ, ਮੁਰਦਾ ਹੋਣਾ ਹੈ, ਮਰ ਕੇ ਆਉਣਾ ਪਏਗਾ, ਮਰਨ ਦੀ ਤਿਆਰੀ ਕਰਨੀ ਪਏਗੀ, ਤਾਂ ਇਸ ਰਸਤੇ ਤੇ ਆਉਣਾ ਹੈ। ਉਹੀ ਗੱਲ ਜੋ ਗੁਰੂ ਨਾਨਕ ਮਹਾਰਾਜ ਜੀ ਨੇ ਕਿਹਾ, ਭਾਈ ਲੈਣਾ ਜੀ ਮੁਰਦਾ ਹੋਣਾ ਪਵੇਗਾ, ਮੁਰਦਾ ਹੋ ਕੇ ਵਿਖਾਓ। ਸਿੱਖੀ ਦਾ ਰਸਤਾ ਹੀ ਇਹੋ ਜਿਹਾ ਹੈ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ, ਮਰ ਕੇ ਆਉਣਾ ਪਵੇਗਾ, ਇੰਨਾ ਸੌਖਾ ਰਸਤਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹੀ ਗੱਲ ਕਹੀ ਕਿ ਵੀ ਮੈਨੂੰ ਸੀਸ ਚਾਹੀਦਾ ਹੈ, ਇਸ ਰਸਤੇ 'ਤੇ ਜੇ ਆਉਣਾ ਹੈ ਤਾਂ ਮਰ ਕੇ ਆਉਣਾ ਪਵੇਗਾ, ਆਪਾਂ ਵਾਰ ਕੇ ਆਉਣਾ ਪਵੇਗਾ, ਆਪਣੇ ਆਪ ਨੂੰ ਤਿਆਗ ਕੇ ਆਉਣਾ ਪਵੇਗਾ। ਤੇ ਇੱਕ ਨਹੀਂ, ਵਾਰੀ ਵਾਰੀ ਕਰਕੇ 5 ਗੁਰੂ ਕੇ ਸਿੱਖਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੀਸ ਭੇਟ ਕੀਤਾ ਹੈ। ਤੇ ਪਹਿਲੀ ਵਾਰੀ ਨਹੀਂ ਆਏ ਭਾਈ ਦਇਆ ਰਾਮ, ਪਹਿਲੀ ਵਾਰੀ ਨਹੀਂ ਆਇਆ ਕਿ ਆਨੰਦਪੁਰ ਸਾਹਿਬ ਗੁਰੂ ਦੇ ਬੋਲ ਸੁਣੇ, ਆਹ ਅੱਜ ਤੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਮੇਰਾ ਜੀ ਕੀਤਾ ਕਿ ਸੀਸ ਭੇਟ ਕਰ ਦੇਵਾਂ। ਨਹੀਂ, 1699 ਦੀ ਵਿਸਾਖੀ ਤੇ ਭਾਈ ਦਇਆ ਰਾਮ ਤੇ ਧਰਮ ਚੰਦ ਕਈ ਗੁਰੂ ਕੇ 5 ਪਿਆਰੇ ਵਿੱਚੋਂ 2-3 ਪਿਆਰੇ ਐਸੇ ਹਨ ਜਿਹੜੇ ਪਿਛਲੇ 20 ਸਾਲਾਂ ਤੋਂ ਗੁਰੂ ਘਰ ਨਾਲ ਜੁੜੇ ਹੋਏ ਹਨ। ਉੱਥੇ ਮੌਕਾ ਦੇਖ ਰਹੇ ਸਨ, ਮਹਾਰਾਜ ਤੁਸੀਂ ਕਦੋਂ ਸੀਸ ਮੰਗੋ, ਕਦੋਂ ਤੁਸੀਂ ਸਾਨੂੰ ਆਪਣਾ ਰੂਪ ਦਵੋ, ਕਦੋਂ ਤੁਸੀਂ ਪੰਥ ਸਾਜੋ, ਅਸੀਂ ਤੇ ਤਿਆਰ ਬੈਠੇ ਹਾਂ।
गुरु गोबिंद सिंह महाराज जी ने अजे खालसा बाद विच साजिया, सिख तां पहला तैयार बैठे सन। कमाल की गल है, भाई दया राम पंगाणी की जंग विच शस्त्र चुक के गुरु गोबिंद सिंह महाराज जी की सहायता वास्ते लड़ चुका है। ये योद्धे पहला आए हुए हैं, गुरु घर नाल जुड़े हुए। एको दिन नहीं गल बनी सारी, पता नहीं किन्ने महीने साल की उन्होंने तैयारी हो रही सी। बड़े साल गुरु घर नाल उन्हां दा संबंध बनिया होया। जदों गुरु ने आवाज मारी, एकोदम छाल मार के उठे, महाराज कोई गल नहीं, तुसीं पहला मंगदे हुण मंग ले, एको गल है, असीं ते सीस भेट करन वास्ते तैयार हाँ। ऐसा सतगुर जे मिलै, बस गुरु सानू मिलना चाहिए, ऐसा सतगुर जे मिलै तिसनू सिर सौंपीए विचों आप जाए। आप जाए दा भाव है मुरदा होना, सुन हो जाना, शून्य हो जाना, जीरो हो जाना। सुन होने दा भाव जीरो हो जाना, पूरी तरह डेडिकेट समर्पण, आपा त्याग देना, मैं है ही नहीं, मैं नहीं, कछ हो नहीं, कछ आहे ना मोरा। इहदे विच सौदाबाजी नहीं हुंदी। जदों कह दिता कि मैं है ही नहीं, फिर किवें कोई कह सकदा कि महाराज मैं तुहानू सीस भेट कीता, तुसीं मैनू की भेट करोगे। इत्थे सौदाबाजी हो गई, इत्थे प्रेम दा रस्ता है। प्रेम दे रस्ते विच शर्तां नहीं हुंदियां। इह नहीं हुंदा कि मैं तैनूं इह दित्ता, हुण तूं मैनूं की देवेगा, मैं तेरी इन्ने रुपया की मदद की है, हुण तू मेरी किन्नी करे। इह ते सौदाबाजी, प्रेम दे विच सौदेबाजी नहीं हुंदी। महाराज सीस तैनूं भेट करना है, पहला कर मंग लैंदे, पहला दे दिंदे, हुण मंगे ते हुण भेट करन वास्ते तैयार हां। मेरा सीस तुहाडे चरणां विच हाजिर है, भावें आनंदपुर वरत लो, भावें सरसा दे कंढिआं ते वरत लो, भावें चमकौर दी गढ़ी विच वरत लो, भावें माछीवाड़ दे जंगलां विच वरत लो। महाराज सीस तैनूं भेट कर दिता है, तेनों भेट कर दी, शीस ते मेरा है ही नहीं, इह ते सब कुछ मेरा, मुझमें किछ नहीं, जो किछ है सो तेरा। मेरा ते कुछ भी नहीं है दाता, सब कुछ तेरा ही है, ये सब कुछ तेरा ही है, मेरा कुछ भी नहीं है। एक बेनती ध्यान नाल सुनो, अमृतधारी अते अमृत छकना दो शब्द वखो वखरे हैं। एक शब्द है अमृत छकना, ते एक शब्द है अमृतधारी। जिहड़े अमृत छक लैंदे हन, वह थोड़ी देर वास्ते यह सोच लैंदे हन कि मैं अमृतधारी हो गया हाँ। अमृत छक के निकले तो सोचा कि अमृतधारी हो गया हाँ। जे इस तरह अमृतधारी होना हुंदा, फिर तैनूं यह ना कहा जाता कि अज तो बाद तैनूं बाणी पढ़न की लोड़ नहीं, तू तो अमृतधारी हो गया, फिर तो गल संपूर्ण सी। अजे तू इस घर के आया, एडमिशन हो चुकी है, गुरु की कृपा तेन मिल चुकी है, ठीक है, पर हुण अज तो बाद पंजां बाणियां दा नेम अपने जीवन के लागू कर लै। चार ककार तेरे जीवन के आंसन सहाई होने चाहिए हैं। इन्हां ककारां वाहिगुरु पंज ककारां दे विच तेरा गुरु बैठा है, चार रहतां ते कुरहतां दे नाल गल लागू कीती है। चार कुर उत्थे ककारां दी गल इस करके, चार ककार गुरु ने दिते, एक पंजवां ककार साढ़े केस एक गुरु ने नहीं, एक अकाल पुरख वाहिगुरु ने सानू जन्म तो दे के तोरिया है। एक ककार सानू रब दे के तोरदा है, चार ककार गुरु गोबिंद सिंह महाराज जी सानू दिंदे हन। ये अंग संग रहन तेरे, इन्हां तो वक्ख नहीं होना। अमर तू धारी, अमृतधारी हो गया है, पर किवें होया वह सुनना है। जिन्हां ने अमर छकिया उन्हां नूं पता, अमर छकाया जांदा है सिर दे विच, केसां दे विच जलदे अमृत दे छिट्टे मारे जांदे हन। यह हो गया अमृत छकना। पर बाहर निकल के अगला दिन शुरू होया, अगला हफ्ता शुरू होया, अगला साल शुरू होया, जिन्ने भी दिन अगे शुरू होणगे, यह गल नूं ध्यान विच रखना कि मेरे गुरु की पढ़ी हुई बाणी विचों जिहड़ा अमृत तैयार होया मेरे केसां विच, मेरे सिर विच पिया, मैं जिथे मर्जी जावां मेरी मत ना किते भटक जावे, मेरी कितने मत ना मारी जाए। तो जिस दिन यह गल पक्के तौर पर तेरे सिर विच मत विच आ जाए ना कि बस ये मेरा सिरन है जिहड़ा जिथे अमृत पिया है, ये गुरु के दर तो बिना किसी होर के दर से कदे झुकेगा नहीं, उस दिन तू अमृतधारी होवेगा। अजे तो अमृत छकिया है, अमृतधारी उदों होवेगा जो वह ग्रहण कर लवे। फिर तेरे गुरु के सिखां ने कृपा की कि उंजले राही बाटे राही रसना ते अमृत गया, अमर शकन नूं सानूं मिलदा है। अमर शकन नूं मिलिया, साडे रसना दे नाल स्पर्श कीता, साडे अंदर शरीर विच गया।